इस घर च बढ़िया आइटम ने अबुआ खोल जी राजन रोटी भेजी है अबुआ खोल के संतरी हीरो रोटी लेके आया राजन रोटी राजी ने देर लाती तो आंच ए मुकेटा क्या होया कुछ बोलता सही ना तू कौन है तू ऐसे क्या करी की क्या सर मैं पूछना चाह रहा थी तो ऐडा ही भैया है तू मेरे को एक बात बता उस घर का सारा नौकर तो मैं रखता है सारा चेंबू कौन है चेंबू चोर है क्या बोला वो चेंबू चोर है ओ सरदार जी फिलहाल तो मैं बज रहा ए रोटी खा लो पर असि कठे कठे बजांगे यार पर बजना कठे ही अप्पा सारा चेंबू किधर है तू मैं तेरे को छोड़ेगा नहीं चेंबू किधर है तू ओ चेंबू मैं तेरे को ढूंढा किधर और तू मेरे को मिला इधर मैं तेरे को छोड़ेगा नहीं मैं तो पहले क्या सी तेनू अपने दिल दी गल आप कह दे जाके पर नहीं मैनू डर लगता है मैनू बहु पेंदे है हुण कर लो कि हुण भांडा पी क्या ना होया की है तेनू भेजे तो है फतेह नूं गीत नूं भजाउण लई हां भजा के लियाऊगा भाई जरूर भजा के लियाऊगा ओही तो मैं कह रहा पर तेरे वास्ते नहीं अपने वास्ते की मतलब होया तेरा कुरियर आ गया जे गीत ओही जिहनूं पता आप लभदा फिरदा सी ओ तेरी दुध दी राखी बिल्ली नूं बिठाता बाबा जी पहला कुड़ी का प्यो कह गया भैन दे व्याह जरूर आई हूं जिन्हू भेजा उ चक्कर फिर 2.5 करोड़ रुपया लग गया बाबा जी इधरों दबा इधरों बंटी ए आइडिया किदा सी कड़ा आ फतेह नू भेजन दा किथे गीत नू भजाउन दा कदों सोणे तेनू मैं दसा ਸਤਿ ਸ਼੍ਰੀ ਅਕਾਲ ਅੰਕਲ ਜੀ ਸਤਿ ਸ਼੍ਰੀ ਅਕਾਲ ਬੇਟਾ ਹੇ ਸਵੀਟੀ ਹਾਊ ਯੂ ਆਈ ਐਮ ਗੁੱਡ ਐਂਡ ਯੂ ਆਈ ਐਮ ਗੁੱਡ ਡੈਡ ਆ ਕੀ ਹੋ ਰਿਹਾ ਬੇਟਾ ਅਸੀਂ ਆਪਣੀ 15 ਸਾਲ ਪੁਰਾਣੀ ਪਾਰਟਨਰਸ਼ਿਪ ਨੂੰ ਹੁਣ ਰਿਸ਼ਤੇਦਾਰੀ 'ਚ ਬਦਲਣ ਲੱਗੇ ਹਾਂ ਅਸੀਂ ਤੇਰਾ ਰਿਸ਼ਤਾ ਸਵੀਟੀ ਨਾਲ ਤੈਅ ਕਰਦੇ ਵੀ ਤਾਂ ਸੁਣਿਆ ਸੀ ਸਮਾਨ ਤੋਂ ਗਿਰੇ ਖਜੂਰ ਤੇ ਅਟਕੇ ਓਏ ਪਹਿਲੀ ਵਾਰੀ ਸੁਣਿਆ ਗੀਤ ਤੋਂ ਗਿਰੇ ਸਵੀਟੀ ਤੇ ਅਟਕੇ ਡੈਡ ਸਵੀਟੀ ਬਹੁਤ ਸਵੀਟ ਹੈ ਪਰ ਮੈਂ ਕਿਸੇ ਹੋਰ ਨੂੰ ਪਿਆਰ ਕਰਦਾ ਡੈਡ ਤੇ ਗੀਤ ਨੂੰ ਇਸ ਟਾਈਮ ਮੇਰੀ ਬਹੁਤ ਲੋੜ ਹੈ ਡੈਡ ਸੋ ਆਈ ਹੈਵ ਟੂ ਗੋ ਬਕਵਾਸ ਨਾ ਕਰ ਮੈਂ ਕਹਿ ਤਾ ਨਾ ਤੇਰਾ ਵਿਆਹ ਸਵੀਟੀ ਨਾਲ ਹੋਏਗਾ ਤਾਂ ਸਵੀਟੀ ਨਾਲ ਹੋਏਗਾ ਸਮਝ ਗਏ ਪਲੀਜ਼ ਅੰਕਲ ਰਾਜ ਨਾਲ ਕੋਈ ਜ਼ਬਰਦਸਤੀ ਨਾ ਕਰੋ ਜੋ ਗੀਤ ਨੂੰ ਪਿਆਰ ਕਰਦਾ ਹੈ ਤੇ ਉਹਦਾ ਵਿਆਹ ਗੀਤ ਨਾਲ ਹੀ ਹੋਣਾ ਚਾਹੀਦਾ ਹੈ ਕੌਣ ਹੈ ਉਹ ਖੁਸ਼ਕਿਸਮਤ ਹੁਣੇ ਦੇਖ ਲਓ ਜੀ ਇਹਨੂੰ ਵੇਖੀ ਤੇ ਕੋਈ ਵੀ ਪਾਗਲ ਹੋ ਜਾਏ ਜੈ ਰਾਜ ਚੱਕ ਲੈ ਉਹਨੂੰ ਥੈਂਕਸ ਬੇਟੀ ਬੇਟੀ ਇਹ ਤੂੰ ਕੀ ਕਹਿ ਰਹੀ ਹੈ ਮੈਂ ਠੀਕ ਕਹਿ ਰਹੀ ਹਾਂ ਅੰਕਲ ਇਹ ਦਿਲ ਦਾ ਮਾਮਲਾ ਹੈ ਤੇ ਪਿਆਰ 'ਚ ਕੋਈ ਸੌਦਾ ਨਹੀਂ ਬੈਸਟ ਆਫ ਲੱਕ ਰਾਜ ਥੈਂਕਸ ਬੇਟੀ ਇੱਕ ਗੱਲ ਕਹਾਂ ਬੇਟੀ ਜੇ ਮੇਰੀ ਲਾਈਫ 'ਚ ਗੀਤ ਨਾ ਹੁੰਦੀ ਨਾ ਤਾਂ ਮੈਂ ਤੇਰੇ ਨਾਲ ਵਿਆਹ ਜ਼ਰੂਰ ਕਰਾਉਣਾ ਸੀ ਐਨੀਵੇਜ਼ ਬਾਏ ਅੰਕਲ ਬਾਏ ਡੈਡ ਚੱਲੇ ਇੰਸਪੈਕਟਰ ਜੈਲਦਾਰ ਦੇ ਹੁੰਦੇ ਪਿੰਡ 'ਚ ਚੋਰੀ ਹੋ ਜਾਏ ਇਹ ਹੋ ਨਹੀਂ ਸਕਦਾ ਕਿ ਚੋਰ ਗਹਿਣੇ ਲੈ ਕੇ ਨਿਕਲ ਜਾਏ ਇਹ ਮੈਂ ਹੋਣ ਨਹੀਂ ਦੇਣਾ ਉਹ ਸਰ ਜੀ ਚੋਰ ਤਾਂ ਗਹਿਣੇ ਲੈ ਕੇ ਨਿਕਲ ਗਿਆ ਉਹ ਯਾਰ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਜਲੇਬੀ ਨਾਲ ਦੁੱਧ 'ਚ ਮਿੱਠਾ ਨਾ ਪਾਇਆ ਕਰ ਕੀ ਮੁਸੀਬਤ ਹੈ ਯਾਰ ਸਵਾਦ ਖਰਾਬ ਕਰਤਾ ਲੈ ਫੜੇ ਨੂੰ ਦੇਖੋ ਜੀ ਮੇਰਾ ਨਾਂ ਇੰਸਪੈਕਟਰ ਜੈਲਦਾਰ ਐਵੇਂ ਨਹੀਂ ਹੈ ਹੈ ਜੀ ਗਹਿਣਿਆਂ ਨੇ ਆਪ ਹੀ ਚੱਲ ਕੇ ਵਾਪਸ ਆ ਜਾਣਾ ਉਹ ਜਨਾਬ ਜੇ ਵਾਪਸ ਆਉਣਾ ਹੁੰਦਾ ਤਾਂ ਗਈ ਕਿਉਂ ਉਹ ਤੈਨੂੰ ਤਾਂ ਹਜੇ ਮੈਂ ਕੁਝ ਸਮਝਾਇਆ ਨਹੀਂ ਤੂੰ ਐਵੇਂ ਵਿੱਚ ਬੋਲੀ ਜਾਂਦਾ ਗਧਾ ਜਿਹਾ ਤੁਸੀਂ ਟੈਨਸ਼ਨ ਨਾ ਲਓ ਜੀ ਤੁਸੀਂ ਮੈਨੂੰ ਆ ਦੱਸੋ ਗਹਿਣੇ ਕਿੰਨੇ ਕਿਤੇ ਸੀ ਮੈਂ ਕਿੰਨੇ ਦੀ ਕੀ ਗੱਲ ਕਰਦਾ ਪੁੱਤਾ ਉਹ ਤਾਂ ਅਨਮੋਲ ਸੀ ਜੀ ਉਹ ਤਾਂ ਸਾਡੇ ਪੁਰਖਿਆਂ ਦੇ ਗਹਿਣੇ ਸੀ ਉਹ ਸ਼ਾਬ ਜੀ ਉਹ ਮੈਨੇ ਟਾਈਮ 'ਤੇ ਦੇਖ ਲਿਆ ਵਰਨਾ ਉਹ ਪਤਾ ਨਹੀਂ ਕਿਸਕਾ ਕਿਆ ਕਿਆ ਲੈ ਜਾਂਦਾ ਅਜੇ ਕੁਝ ਹੋਰ ਲਿਜਾਉਣ ਦੀ ਕਸਰ ਬਾਕੀ ਹੈ ਹੈ ਉਹ
एक गल दस ओए, जे तू उन्हूं देखिया ते फड़े क्यों नहीं ओए? उशा जी, मैंने बहुत कोशिश किया, उसके पीछे पीछे भागा, उशा मेरे को मिला नहीं। अगर मिल जाता ना, मैं शाला को कुकड़ की मावी काट देता। काट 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 काट। सत श्री अकाल जी, ऐस सरदार शेर सिंह दा घर है। भाई तू कौन है? तेनू कदे देखिया नहीं पिंड च। वाह, ओ क्या वाह ओए। मैं क्या किन्ना वधिया सवाल पूछया सर। जवाब भी दे दे फिर। दे रहा सर जी, मैं असल च बहुत दूर पिंड तो इत्थे आया जी, काम दी तलाश च। भुखा ते थर्स्टी एक दरख्त थले बह गया सी जी। उठे एक चोर पछते पछते आया ते उठे ओदे कोल गहने सी जी। ओ टिक पे ए तुहाडे ने, चेक कर लो केयरफुली। तेनू कि गहने इस घर दे सी? वाह जी, ओ की वाह। नहीं मैं क्या किन्ना वधिया दे रहे हैं सर जी। इंस्पेक्टर साहब, मैं पूछगिछ की, मैनू पता चलिया कि इस घर च विआह हो रहा है। ते जे व्याह हो रहा है ता गहने ते सिर्फ ऐसे करते हो सकते ना दादी मां। हां ना ते तू पुलिस स्टेशन क्यों नहीं आया? वाह हो गया, जवाब दे चल। इंस्पेक्टर साहब, हां तुहानू पता तो है पुलिस वाले कदा दे हुंदे है, लखे दा दे हुंदे है। मेरा मतलब है सर जी, वधिया बंदे हुंदे, सामान लभ के हाथ च फड़ा देंदे जी। मैं तो पुलिस स्टेशन ही जा रहा सी इंस्पेक्टर साहब, पर आंदे आंदे तुहाडी यह जीप देख ली। अच्छा, दा रेड लाइट वाली। तो उहदे बाद अंदर आया ते तुहाडी वर्गी वधिया पर्सनैलिटी नूं वेख के लग्गिया कि जे इंसाफ किते वी है ते इत्थे ही इंस्पेक्टर साहब इत्थे ही है। ओ सरदार जी, ये चेंबू चेंबू, ये चोर है चोर। चोर? देखो कैसा भोलू बनता है। चाइना में चेंबू, नेपाल में डेंगू, वो तेरे का पोता नहीं है। इधर चाइना के माल की कोई गारंटी नहीं है। ओए बकवास बंद करो। सरदार जी, लगता है सवेरे सवेरे तुहाडे घर दे नौकर भूखी शक लेंदे ने। इंस्पेक्टर साहब, जे मैं चोर होंदा ते इत्थे दोबारा मैं की बैंगल लैण आया जी? एक गल दस ओए, ना तेरे अलावा चोर नू किसे होर ने भी देखा है? मैनू पहली बार वेख रही हां। पापा, ओ इन्होंने साडे गहने वापस करके साडे घर दी इज्जत बचाती, ते सानू भी इन्हां दी थोड़ी मदद करनी चाहीदी है ना, है ना दादी? शक नू तू चोर ही लगदा। घट करेगा, चल भी। तू भी चल, जा। ओए बल्लू, पागल हो गया तू? वेख्या नहीं इन्होंने किन्नी मदद की थी साड़ी? नहीं जी, मैं बड़ा ईमानदार ते खुददार आदमी हाँ, मैनू किसी दी मदद दी लोड़ नहीं है जी। मैं चलता, सत श्री अकाल। चेंबू बड़ा ईमानदार आदमी है, इसी को किसी की मदद का जरूरत नहीं है। चलो चलो, बना रास्ता देखो, रास्ता ना बता। सरदार जी, मैं जिस भी टाइप दा आदमी हो, पर ये बड़ा कन्फ्यूज टाइप दा आदमी है जी। सरदार जी, ना नहीं। कदे कहंदा मैं चोर हाँ, फिर मैनू कहंदा जी मैं ईमानदार। ये बहुत कन्फ्यूज है जी। सरदार जी, जे हो सके ना ते ऐदा कोई वधिया ते चंगे डॉक्टर तो इलाज करा लो जी। सत श्री अकाल। मैं चलता जी। वैसे ता जी मैं कम दी लोड़ सी जी, लेकिन जिथे रब ले जाए। दादी बेचारे नु रोको ना। तू की लेना है? रख लो यार। इन्हों कहो ना रोक लैन, नहीं रोकणगे ना, लगता खुद ही ठुकना पैना। एक मिनट,
स्वीटी, यस सर, मैनू पता के तू राज नू बचपन तो प्यार करती है, पर समझ नहीं आया कि गीत करके तू उन्हें नीचे थी छड़ के में देता। 15 साल तो मेरा एक सपना सी और वो सपने का समा आज सी। मैं उन्हें दी सारी जायदाद पे कब्जा कर सकता सी, पर तू सारी प्लानिंग बिगाड़ के रख दी। पापा, तुसी बहुत टेंशन लेने हो। राज ने कैसी जे गीत तो दी लाइफ च नहीं हुंदी तो उन्हें मेरे नाल ब्याह कराना सी, ते आपा गीत ही उहदी लाइफ चो कढ देने आ। Not a big deal. Very simple. I'm proud of my daughter. I'm proud of you. आज पहली बारी पता लगया कि मेरी औलाद बाप ते गई है। वैसे उस कुड़ी नू रस्ते चो हटाने का प्लान है? मैं एक बंदे नू जान दिया जो एक काम कर सकता है। कौन है? पूछी बदमाश। एकदम फर्स्ट क्लास फोटो आई है। एक काम कर। हाँ जी। फेसबुक ते अपलोड कर दे। अच्छा जी। शाम तक 100 लाइक चाहिए। नहीं पक्का उस्ताद जी। धंधा बड़ा मंदा चल रहा है यार, फेसबुक का ये आसरा है, टेक्नोलॉजी का साथ देगी। भाई वैसे तेरे वर्गा सबर संदोख ना मालक सारे नु दे। तेनू की होया? ओ साले मशूक तेरी को होर भजाउण दिया, तू गड्डी चाली ते लाई है। ओए तेज चला ला, ए ना होवे असी मिस कॉलां जोगे रह जाइए, अगला कनेक्शन अपने नाम करा लवे। देखिया फेसबुक दा कमाल। हां जी बदमाश बोल रहे हैं। मैं बदमाश नाल नहीं, पूछी बदमाश नाल गल करनी है। हां हां ओई पूछी, ए देंगे कुची। कुची तो फिर गई। दसो गल की है? कतल कराना सी। हां हां हो जाऊगा। ए दसो कतल बंदे दा कराना कि जनानी दा कराना? मतलब ला बहुत फर्क पंदा, बंदे दा कतल करान दा 10 लाख ते जनानी दा कतल करान दा 20 लाख। ए क्यों? ओ जनानी ने मरदे मरदे भी 10 लाख दा दिमाग खा जाना है, ताडे पल्ले ते 10 लाख ही पैणा ना। ओके फाइन, मैं 20 लाख दे दवांगी। तू मैनू ए दस फोटो किवें भेजनी है? बड़ी जल्दी मन गई है, बारगेनिंग नहीं की, लगदा है घट पढ़ी लिखी है। ठीक है जी, तुसी काम करो, कुड़ी दी फोटो व्हाट्सएप कर दियो, काम हो जाएगा। इन्नू की हो गया नू? लग्जरी कार टांगे ने चढ़ गए। साली अपनी तो किस्मत खराब है यार, एवं दिल छोटा कर दा। मैं नहीं बैठा अपने को नवा। चुप। भाई फ्रेश आ। दादी जी, तुसी एक अनजान गरीब बंदे नू इन्ना मान बख्शा, रब करे तुहाडे घर दी रोशनी सदा ही बनी रहे। ले, बिजली भी चली गई, शायद डीजल मुक गया है, कल रात दी एदा ही करी जांदी है, ठीक ही नहीं हो रही, पता नहीं हुण किवें व्याह होएगा। डियर ग्रैंडमा, जे तुसी मैनू इजाजत दिओ ता मैं कुछ करा एफर्ट। हाँ। तो कड़ा
ਤੈਨੂੰ ਲਾਈਟ ਠੀਕ ਕਰਨੀ ਆਉਂਦੀ ਹੈ? ਹਾਂਜੀ ਸਰ, ਮੇਰਾ ਤਾਂ ਕੰਮ ਹੀ ਹੈ ਲੋਕਾਂ ਦੀ ਲਾਈਟਸ ਆਫ ਆਨ ਕਰਨ ਦਾ। ਸਰ ਜਾ ਕੇ ਠੀਕ ਕਰ। ਸਤਿ ਸ਼੍ਰੀ ਅਕਾਲ ਸਰ। ਹੈਲੋ ਹੈਲੋ ਭਾਈ ਸਾਹਿਬ, ਇੱਕ ਮਿੰਟ। ਹੈਲੋ, ਬਗੈਰ ਛੱਤ ਵਾਲੀ ਗੱਡੀ ਰੋਕ ਲਾ। ਹੈਲੋ, ਇਹ ਬੰਦੇ ਤਾਂ ਜਾਣੇ ਪਛਾਣੇ ਲੱਗਦੇ ਯਾਰ। ਖਰਾਬ ਹੋ ਗਈ ਹੈ ਤੈਨੂੰ ਵੇਚ ਕੇ ਵਿੱਚ ਥੋੜੇ ਹੋਰ ਪੈਸੇ ਪਾ ਕੇ ਚੰਗਾ ਸਕੂਟਰ ਹੀ ਲੈ ਲਓ। ਕੀ ਗੱਲ ਘਬਰਾਏ ਪਏ? ਭਾਜੀ ਫਤਿਹ ਨੂੰ ਭਾਬੀ ਭਜਾਉਣ ਨੂੰ ਭੇਜਿਆ ਸੀ। ਭਾਬੀ ਤੇ ਉਹ ਨਿਕਲੀ ਜਿਹਨੂੰ ਫਤਿਹ ਆ ਭਜਾਉਣ ਨੂੰ ਫਿਰਦਾ। ਹੁਣ ਤੇ ਆਹ ਟੈਨਸ਼ਨ ਪਈ ਆ ਕਿ ਫਤਿਹ ਭਾਬੀ ਇਹਦੇ ਵਾਸਤੇ ਭਜਾਊ ਕਿ ਆਪਣੇ ਵਾਸਤੇ ਭਜਾਊ। ਭਾਜੀ ਤੁਸੀਂ ਗੱਡੀ ਭਜਾਓ, ਕਿਤੇ ਅਗਲਾ ਭਜਾ ਕੇ ਨਾ ਲੈ ਜਾਵੇ। ਖਿੱਚ ਦਿਓ ਗੱਡੀ। ਓਏ ਨੇਪਾਲੀ ਮਨਚੂਰੀਅਨ, ਇੱਧਰ ਆ। ਤੂੰ ਠੀਕ ਕਰੇਂਗਾ ਜਾਂ ਮੈਂ ਕਰਾਂ? ਲਗਾ ਲੈ ਲਗਾ ਲੈ, ਤੂੰ ਹੀ ਲਗਾ ਲੈ ਚੇਂਬੂ। ਉੜੀ ਬਾਬਾ। ਛੋਲਾ ਇੱਕ ਦਿਨ ਛੋਲਾ ਘਰ ਕਾ ਵਿੱਚ ਉਡਾ ਕੇ ਜਾਏਗਾ। ਜੈ ਬਾਬਾ ਪਸ਼ੂਪਤੀਨਾਥ। ਜੈ ਬਾਬਾ ਪਸ਼ੂਪਤੀਨਾਥ। ਵੈਸੇ ਬਾਈ ਦਾ ਵੇ ਜਾਣਾ ਕਿੱਥੇ ਤੁਸੀਂ? ਰਾਮਪੁਰ। ਓਏ ਉਹ ਤੇ ਮੇਰੇ ਸਹੁਰਿਆਂ ਦਾ ਪਿੰਡ ਹੈ। ਗੱਲ ਸੁਣੋ, ਕਿਤੇ ਮੇਰੀ ਵਹੁਟੀ ਨੂੰ ਤਾਂ ਨਹੀਂ ਭਜਾਉਣ ਚੱਲੇ? ਕਿਹੋ ਜਿਹੀ ਗੱਲਾਂ ਕਰਦੇ ਯਾਰ? ਉਹੋ ਜਿਹੀਆਂ ਹੀ ਜਿਹੋ ਜਿਹਾ ਮੈਨੂੰ ਤੁਹਾਡੇ 'ਤੇ ਸ਼ੱਕ ਹੈਗਾ। ਬਾਏ ਦੋ ਵੇ, ਇਹ ਮੇਰੇ ਵਿਆਹ ਦਾ ਕਾਰਡ ਜੇ, ਮੇਰੇ ਵਿਆਹ 'ਤੇ ਆਉਣਾ ਜ਼ਰੂਰ। ਆਇਓ ਜ਼ਰਾ ਨਹਾ ਧੋ ਕੇ, ਐਸੇ ਕਾਰ ਦੇ ਵਿੱਚ ਮੁੜ ਕੇ ਤੇਰੇ ਵਾਲੀ ਵਹੁਟੀ ਭਜਾ ਕੇ ਲੈ ਕੇ ਜਾਣੀ ਹੈ ਆਪਾਂ। ਤੁਹਾਡੇ ਵਾਲੀ ਕਾਰ 'ਤੇ ਚਲਦੀ ਚੁਲਦੀ ਘੱਟ ਲੱਗਦੀ ਮੈਨੂੰ। ਤੈਨੂੰ ਕੀ ਹੋ ਗਿਆ ਹੁਣ? ਵਿਆਹ ਮੇਰਾ ਰੱਖਿਆ, ਹਿਸਕੀਆਂ ਇਹਨੂੰ ਲੱਗ ਗਈਆਂ। ਇਹ ਤਾਂ ਮਗਰਲੇ ਨੂੰ ਵੀ ਹਿਸਕੀਆਂ ਸ਼ੁਰੂ ਹੋ ਗਈਆਂ। ਹੈਂ ਉਹ ਕਾਕਾ, ਮੇਰੇ ਕੋਲ ਪਾਣੀ ਹੈ ਨਹੀਂ ਗੱਡੀ 'ਚ, ਰੇਡੀਏਟਰ 'ਚੋਂ ਕੱਢ ਕੇ ਪਿਆਉਣਾ ਪੈਣਾ। ਕੁੜੀ ਦਾ ਨਾ ਗੀਤ ਤੇ ਪਿਓ ਤਾਂ ਨਾ ਸ਼ੇਰ ਸਿੰਘ। ਭਾਜੀ ਤੁਸੀਂ ਦੇਓਗੇ ਫਲੈਸ਼ ਬੈਗ? ਨਿੱਕੀ ਜੀ ਕੁੜੀ ਮੰਗਾਈ ਸੀ ਤੁਹਾਡੇ ਮੂੰਹ ਤੇਰਾ। ਨਿੱਕੀ ਜੀ ਨੇ ਵੱਡੀ ਨਹੀਂ ਸੀ ਹੋਣਾ ਮੁੜ ਕੇ। ਹੈਂ ਨਾਲੇ ਫਲੈਸ਼ ਬੈਗ ਦੇ ਵਿੱਚ ਬੋਲ ਪੈਂਦੇ, ਪੂਰੀ ਤੁਸੀਂ ਹੋਣ ਨਹੀਂ ਦਿੰਦੇ। ਚਲੋ ਫਲੈਸ਼ ਬੈਗ ਦੁਬਾਰਾ ਵਿਖਾਉਂਦੇ ਹਾਂ ਤੁਹਾਨੂੰ। ਉੱਥੇ ਤੱਕ ਵੇਖੀ ਸੀ ਨਾ ਜਿੱਥੇ ਉਹ ਰੱਸੀ ਟੱਪਦੀ ਸੀ? ਹਾਂਜੀ ਰੱਸੀ ਟੱਪਦੀ ਸੀ। ਅੱਗੇ ਵੇਖੋ। ਭਾਜੀ ਉਹ ਭਾਬੀ ਵੱਡੀ ਹੋ ਗਈ ਏ। ਭਾਬੀ ਵੱਡੀ ਹੋ ਗਈ ਮੈਨੂੰ ਨਾ ਵੱਡਾ ਹੋਣ ਦਈ ਤੂੰ। ਫੇਰ ਫਲੈਸ਼ ਬੈਕ ਦੇ ਵਿੱਚ ਬੋਲ ਪਿਆ, ਅੱਗੇ ਵੇਖੋ। ਯਾਰ ਤੂੰ ਤੇ ਬੰਦਾ ਬੜਾ ਕੰਮ। ਮਾਣ ਹੀ ਨਹੀਂ ਕਰਦਾ ਜੀ ਬਸ। ਮੈਂ ਕਿਹਾ ਇਹ ਵਿਆਹ ਦੀਆਂ ਬੱਤੀਆਂ ਵੀ ਠੀਕ ਕਰ ਲੈਣਾ? ਹਾਂਜੀ ਸਦਾ। ਪੱਕਾ? ਬਿਲਕੁਲ ਸਦਾ। ਪੱਕੀ ਗੱਲ? ਇੱਟ ਵਰਗੀ ਪੱਕੀ। ਕਿਆ ਬਾਤ ਹੈ, ਕਿਆ ਬਾਤ ਹੈ। ਲੈ ਫਿਰ ਅੱਜ ਮੈਂ ਤੈਨੂੰ ਇੱਕ ਤੋਹਫਾ ਦਿੰਦਾ, ਗੁਰੂ ਦਾ ਖੰਡਾ। ਇਹ ਹਮੇਸ਼ਾ ਤੇਰੀ ਰੱਖਿਆ ਕਰੇ। ਵਾਹਿਗੁਰੂ ਵਾਹਿਗੁਰੂ। ਆਪਣੇ ਗਲ 'ਚ ਪਾ ਕੇ ਰੱਖੀ। ਹਾਂਜੀ। ਵੀ ਮਿੱਤਰ ਪਿਆਰਿਓ, ਆ ਗਿਆ ਜੇ ਤੁਹਾਡਾ ਤੁਹਾਡਾ ਕਾਹਦਾ ਹੋਇਆ ਸਾਡਾ ਰਾਮਪੁਰ। ਤੁਹਾਡਾ ਤੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਸਾਡੇ ਵਾਲੇ ਕੋਕੇ ਤਾਂ ਅਲੱਗ। ਬਾਕੀ ਹੋਰ ਕਦੇ ਕੋਈ ਕੰਮ ਹੋਇਆ ਤਾਂ ਦੱਸਿਓ, ਫਿਰ ਵੀ ਪਿੰਡ ਦੇ ਜਵਾਈ ਆ। ਤੁਹਾਨੂੰ ਕੋਈ ਆਈਡੀਆ ਨਹੀਂ ਹੈ ਤੁਸੀਂ ਇੱਕ ਗਰੀਬ ਅਣਜਾਣ ਬੰਦੇ ਨੂੰ ਇੰਨਾ ਮਾਣ ਬਖਸ਼ਿਆ। ਤੁਸੀਂ ਮੈਨੂੰ ਨੌਕਰੀ ਦਿੱਤੀ, ਹੈਂ ਖਾਣਾ ਦਿੱਤਾ। ਦਾਦੀ ਜੀ ਤੁਹਾਨੂੰ ਆਈਡੀਆ ਨਹੀਂ ਹੈ ਤੁਸੀਂ ਮੈਨੂੰ ਕੀ ਕੀ ਦਿੱਤਾ ਹੈ। ਚੱਲ ਮਸਕਾ ਨਾ ਲਾ, ਲੱਤਾਂ ਘੁੱਟ, ਲੱਤਾਂ ਘੁੱਟ ਬਹੁਤ ਬੁਰਾ ਹੈ। ਲੁੱਕੂ ਥਿੰਗਸ ਓਏ, ਉਹ ਮੈਨੂੰ ਤੇ ਸਮਝ ਨਹੀਂ ਆਉਣ ਡਈ ਇਹ ਸ਼ਿਕਾਰੀ ਕੁੱਤਾ ਪਾਲਤੂ ਕਿੱਥੋਂ ਹੋ ਗਿਆ ਯਾਰ। ਪੈਸੇ ਤੇਰੇ ਲੱਗੀ ਜਾਂਦੇ ਆ, ਸੇਵਾ ਇਹ ਕਰੀ ਜਾਂਦਾ ਤੇ ਕਾਰਡ ਸਾਨੂੰ ਉਹ ਸਰਦਾਰ ਜੀ ਫੜਾ ਗਏ। ਕੋਈ ਨਾ ਕਰ ਲੈਂਦੇ ਸੇਵਾ, ਜਿਹੜੇ ਹੱਥ ਨਾਲ ਸੇਵਾ ਕਰਦਾ ਸਾਲੇ ਦੇ ਹੱਥ ਹੀ ਤੋੜਦੇ ਨੇ। ਉਹ ਹੱਥ ਬਾਅਦ ਚੋਂ ਤੋੜੀ, ਪਹਿਲਾਂ ਲੱਤਾਂ ਤੋੜਦੇ, ਉਹਨੇ ਭਜਾ ਕੇ ਲੈ ਜਾਣੀ ਹੈ। ਉਹ ਪਹਿਲਾਂ ਹੱਥ ਆ ਲੈਂਦੇ ਨਾ, ਹੱਥਾਂ ਨੂੰ ਹੁਣ ਕਾਰ ਲੈਣਾ ਉਹ ਤੋਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜਦੋਂ ਸਾਡੀ ਭਾਬੀ ਸਹੀ ਹੈ ਸਾਨੂੰ ਟੈਨਸ਼ਨ ਕਾਹਦੀ ਪਈ ਹੈ। ਓਏ ਕੌਣ ਹੋ ਤੁਸੀਂ, ਉੱਪਰ ਕੀ ਕਰਦੇ ਹੋ, ਥੱਲੇ ਆਓ। ਮੈਨੂੰ ਲੱਗਦਾ ਇਹ ਉਹੀ ਚੋਰ ਨੇ ਜਿਹੜੇ ਗਹਿਣੇ ਚੋਰੀ ਕਰਕੇ ਭੱਜੇ ਨੇ।
ਓਏ ਅਸੀਂ ਚੋਰ ਨਹੀਂ ਹੈਗੇ, ਇੱਥੇ ਆਪਣਾ ਕੰਮ ਕਰ ਰਹੇ ਹਾਂ। ਚੱਲ ਨਕਲੀ ਬੰਦੂਕਾਂ ਵਾਲੇ ਸਾਲੇ, ਓਏ ਸਾਨੂੰ ਥੱਲੇ ਲਾਉਣ ਵਾਲਾ ਜੰਮਿਆ ਗਣੀ ਓਏ, ਡਰ ਜਾ ਇੱਥੋਂ ਹੇ ਮਲੰਗੀ। ਅੱਛਾ ਤੇ ਇਹ ਗੱਲ ਆ ਜੰਪਿਆ ਕੌਣ ਜੰਪਿਆ? ਵੱਡਾ ਵੀ ਹੋ ਗਿਆ। ਆ ਵੀ ਸਾਲੇ ਤੇਰਾ ਆਈਡੀਆ ਸੀ ਨਾ। ਚੱਲ ਚੱਲ ਤਾਂ ਫਲੋਪ ਵੀ ਤੇ ਹੋਈ ਜਾਂਦਾ। ਸੂਟ ਪਸੰਦ ਹੈ ਤੁਸੀਂ ਜੋ ਮਰਜ਼ੀ ਕਹੋ, ਮੈਂ ਉਹ ਲੈਣਾ ਹੀ ਲੈਣਾ। ਕੌਣ ਆ ਗਏ? ਇਹ ਉਹੀ ਬੰਦੇ ਨੇ, ਦੇਖ ਲਓ। ਇਹ ਕੌਣ ਹੈ? ਕੌਣ ਹੈ? ਤੂੰ ਚੁੱਪ ਕਰ। ਤੈਨੂੰ ਕਿਤੇ ਦੇਖਿਆ ਲੱਗਦਾ ਹੈ। ਪੈਰੀ ਪੈਣ ਅੰਕਲ ਜੀ। ਪੈਰੀ ਪੈਣਾ ਤਾਂ ਠੀਕ ਹੈ, ਪਰ ਇੱਕ ਗੱਲ ਦੱਸ, ਅਦਰਕ ਤੇ ਕੀ ਕਰਦਾ ਸੀ ਤੂੰ? ਅੰਕਲ ਜੀ ਮੈਂ ਗੀਤ ਦਾ ਦੋਸਤ, ਗੀਤ ਦਾ ਉਹ ਬੁਟੀਕ ਚੋਂ ਸੀ। ਬੁਟੀਕ ਅੰਕਲ ਜੀ ਵਿਆਹ ਕਰਦੇ ਯਾਰ ਤੁਹਾਡੇ ਵਾਸਤੇ, ਆਪਣੀ ਭੈਣ ਦੇ ਵਿਆਹ ਤੇ ਆਉਣਾ ਨਹੀਂ ਪਾਉਂਦਾ। ਆਹ ਕੀ ਹਾਲਤ ਹੈ ਬਈ? ਠੀਕ ਹੈ? ਵਧੀਆ ਵਧੀਆ ਅੰਕਲ ਜੀ। ਅੱਛਾ ਸਰਦਾਰ ਜੀ, ਛੋਟਾ ਮੂੰਹ ਵੱਡੀ ਗੱਲ, ਪਰ ਸਾਡੇ ਸਰਦਾਰ ਜੀ ਤੁਹਾਨੂੰ ਪੁੱਛ ਰਹੇ ਹੈ ਤੁਸੀਂ ਦਰਗ ਦੇ ਕੀ ਕਰਦੇ ਸੀ? ਦੱਸ ਵੀ ਕੀ ਕਰਦਾ ਸੀ? ਦੱਸ ਦੱਸ ਬਈ, ਉਹ ਦੰਦ ਨਾ ਕੱਢ, ਜਵਾਬ ਦੇ ਗੱਲ ਦਾ। ਅੰਕਲ ਜੀ ਮੈਂ ਤਾਂ ਗੀਤ ਦੇ ਵਿਆਹ ਤੇ ਆਇਆ ਨਾ ਅੰਕਲ ਜੀ, ਤੁਸੀਂ ਬੁਲਾਇਆ ਸੀ ਮੈਨੂੰ। ਜੇ ਨਹੀਂ ਯਕੀਨ ਤਾਂ ਤੁਸੀਂ ਗੀਤ ਨੂੰ ਪੁੱਛ ਲਓ। ਲੈ ਆ ਗਈ। ਪਾਪਾ ਇਹ ਰਾਜ ਤੇ ਬੰਟੀ ਨੇ ਇੰਨੀ ਦੇਰ ਕਿਉਂ ਲਾਤੀ? ਹਾਂ ਚਲ ਕਮਰੇ ਚਲ। ਓਏ ਕਮਰਾ ਵਮਰਾ ਤਾਂ ਠੀਕ ਆ, ਪਰ ਛੋਟਾ ਮੂੰਹ ਵੱਡੀ ਗੱਲ ਅਗੇਨ ਸਰਦਾਰ ਜੀ, ਸਾਡੇ ਸਰਦਾਰ ਜੀ ਤੁਹਾਨੂੰ ਪੁੱਛ ਰਹੇ ਹੈ ਤੁਸੀਂ ਦਰਖਤ ਦੇ ਕੀ ਕਰਦੇ ਸੀ? ਲੈ ਬਈ ਪੋਜੀਸ਼ਨ ਤਾਂ ਸੈੱਟ ਹੋ ਗਈ, ਗਨ ਫੜਾ। ਲਓ ਉਸਤਾਦ ਜੀ। ਤੇ ਤਿਆਰ ਕਰ ਦਿਓ ਉਸਤਾਦ ਨੂੰ। ਲਓ ਜੀ ਚੱਕੋ ਜਰਾ ਉੱਤੇ। ਉਸਤਾਦ ਜੀ ਇੱਕ ਗੱਲ ਪੁੱਛਾਂ? ਹਾਂ। ਬੈਠੇ ਤੁਸੀਂ ਦਰਖਤ ਹੋ, ਇਹ ਪੱਟੀ ਬੰਨੀ ਹੈ ਤੁਸੀਂ ਸਮੁੰਦਰੀ ਡਾਕੂਆਂ ਵਾਲੀ, ਅੱਖ ਤਾਂ ਤੁਹਾਡੀ ਚੰਗੀ ਭਲੀ ਹੈ। ਕਿੰਨੀ ਵਾਰੀ ਸਮਝਾਇਆ ਤੈਨੂੰ, ਓਏ ਅਸੀਂ ਆਖਰ ਨਾਲ ਤਲਦਾ ਚੱਲਦਾ, ਸਾਡਾ ਪ੍ਰੋਡਕਸ਼ਨ ਰੱਖਣੀ ਪੈਂਦੀ ਹੈ। ਦਰਅਸਲ ਅੰਕਲ ਜੀ ਗੱਲ ਇਹ ਹੈ ਕਿ ਨਾ ਪਹਿਲਾਂ ਤੂੰ ਬੋਲ। ਅੰਕਲ ਜੀ ਗੱਲ ਤਾਂ ਦੇਖੋ, ਗੀਤ ਬੜੀ ਫੇਮਸ ਹੋ ਗਈ ਹੈ, ਉਹਨੇ ਪੰਜਾਬ ਦਾ ਕਲਚਰ ਜੋ ਪ੍ਰਮੋਟ ਕਰਨਾ ਸ਼ੁਰੂ ਕਰਤਾ ਹੈ। ਅਮਰੀਕਾ, ਕੈਨੇਡਾ, ਜਾਪਾਨ, ਬੰਗਲਾਦੇਸ਼ ਥਰ ਥਰ ਕਮਰੇ ਨੇ, ਉਹਨਾਂ ਨੇ ਗੀਤ ਦੇ ਨਾਂ ਦੀ ਸੁਪਾਰੀ ਪੂਰਾ ਪਾਣੀ ਦਿੱਤਾ ਜੀ। ਆਪਾਂ ਦੇ ਬਾਅਦ ਦਰਖਤ ਬੈਠੇ ਦੇਖਦੇ ਪਏ ਸੀ ਕਿਤੇ ਕੋਈ ਵਿਸ਼ਕਿਆ ਗੋਲੀ ਨਾ ਚਲਾ ਦੇਵੇ। ਇੱਕ ਮਿੰਟ ਯਾਰ, ਜ਼ਰਾ ਕਨਫਰਮ ਕਰ ਲਈਏ, ਫੋਨ ਫੜਾ। ਹਾਂ ਬੋਲ। ਮੈਂ ਕਿਹਾ ਮਾੜਾ ਜਿਹਾ ਕਨਫਰਮ ਕਰ ਲਾਂ, ਤੇ ਮੈਂ ਬੈਠਿਆ ਦਰਖਤ ਦੇ ਉੱਤੇ ਤੇ ਕੁੜੀ ਦਿਖ ਰਹੀ ਹੈ ਮੈਨੂੰ ਬਿਲਕੁਲ ਸਾਫ਼ ਸਾਫ਼, ਉਡਾ ਦੇ। ਨਾ ਨਾ ਤੂੰ ਐ ਕਰ, ਉਸ ਕੁੜੀ ਨੂੰ ਨਾ ਉੜਾ, ਤੂੰ ਪਤੰਗਾ ਉੜਾ ਦਰਖਤ ਤੇ ਚੜ ਕੇ। ਇਡੀਅਟ ਲੋਫਰ ਬਾਂਦਰ ਜਾ। ਲਓ ਜੀ ਇਹ ਤਾਂ ਕੰਮ ਹੀ ਸੌਖਾ ਹੋ ਗਿਆ, ਮੈਡਮ ਜੀ ਕਹਿ ਰਹੇ ਪਤੰਗ ਉਡਾਓ ਤੁਸੀਂ, 20,000 ਰੁਪਏ ਪਤੰਗ ਉਡਾਣ ਦੇ। ਉਹ ਨਹੀਂ ਉਸਤਾਦ ਨਹੀਂ, ਮੈਡਮ ਦੇ ਕਹਿਣ ਦਾ ਮਤਲਬ ਹੈ ਕੁੜੀ ਉਡਾਓ ਯਾਰ, ਆ ਲੋ ਫੜੋ ਜਲਦੀ ਕਰੋ। ਅੱਛਾ ਹਾਂ ਫੇਰ ਯਾਰ, ਯਾਰ ਸਿੱਧੀ ਗੱਲ ਕਿਉਂ ਨਹੀਂ ਕਰਦੀ? ਹਾਂ ਯਾਦ ਆਇਆ, ਘੱਟ ਪੜ੍ਹ ਲਿਖੀ ਹੈ ਨਾ। ਲਾਓ ਨਿਸ਼ਾਨਾ ਸਾਡੇ ਗੀਤ ਮੈਡਮ ਦੇ ਉੱਤੇ ਗੋਲੀ ਚਲਾਉਣਗੇ। ਹੈਂ ਸਰਦਾਰ ਜੀ ਮੈਂ ਵਾਅਦਾ ਦਿੱਤਾ ਸੀ ਨਾ ਤੁਹਾਨੂੰ ਕਿ ਗੀਤ ਮੈਡਮ ਜੀ ਦਾ ਵਿਆਹ ਹੋਵੇਗਾ, ਇਹ ਮੇਰਾ ਵਾਅਦਾ ਹੈ ਤੇ ਮੈਂ ਓਪਨ ਚੈਲੰਜ ਦੇ ਰਿਹਾ। ਉਹ ਜਾਪਾਨ, ਉਹ ਕਿੱਥੇ ਅਮਰੀਕਾ, ਉਹ ਜਿਹਨੇ ਵੀ ਗੋਲੀ ਚਲਾਉਣੀ ਹੈ ਚਲਾਵੇ, ਚਲਾਵੇ ਹੌਲੀ, ਓਨਲੀ ਗੋਲੀ ਸਰਦਾਰ ਜੀ ਚਲਾਵੇ ਗੋਲੀ, 42 ਇੰਚ ਸੀਨੇ ਨੂੰ ਕ੍ਰੋਸ ਕਰ ਸਕਦੇ ਤਾਂ ਚਲਾਵੇ।